ਇੱਥੇ ਦਿਸੋ ਨਹੀਂ ਹੋ ਭਾਈ ਪਾਸ ਲਗਾ ਇਹ ਤਾਂ ਵੀਡੀਓ ਕਰੀਏ ਫਿਰ ਇਹ ਪਾਣ ਲੋ ਵੀ ਨਾ ਇਹ ਗੁੱਠ ਲੈ ਖੰਦ ਹੋਣੀ ਤੇ ਖੰਦ ਕਿਤਨੀ ਹੈ ਥਲੇ ਤਾਂ ਕੀ ਹੈ ਥਲੇ ਖੰਦ ਬੱਚਿਆਂ ਦੇ ਬਾਰੇ ਮਰੀ ਹੈ ਉਦੋਂ ਸਾਹਿਬ ਕਾਲੀ ਵੀ ਪਾਣੀ ਆਉਣਾ ਜੀ ਮਾਮਾ ਕਿੱਥਾ ਬਣਿਆ ਨਹੀਂ ਚਾਹੁੰਦੇ ਬਹੁਤ ਤੱਕ ਇਹਦਾ ਤਾਂ ਬਾਵੇ ਬਣਿਆ ਨਹੀਂ ਹੁੰਦਾ ਸਾਨੂੰ